एक ही लग रहे वीर जी। हाँ जी सैंडविच की ना है वीर जी? तेरा साल केड़ी क्लास विच पढ़ते हो? एट्थ विच। ते स्कूल कद जाते हो तुसी? स्कूल मैं 8 तो 2 बजे। 2 बजे तो विच। ते शॉप दी की टाइमिंग है की है? शॉप दी टाइमिंग 6 to 12। 6 to 12 राती 12 बजे तक। ते कितना टाइम हो गया शॉप नु? शॉप नु तो 6 महीने हो गए। अच्छा, उस तो पहला की सी है शॉप? पहला किराने शॉप सी। अच्छा, ते कौन चलांदा सी शॉप? असी चलाई। हां जी, मैं ही चलांदा। पापा ने रखा भी सी, ते उस तो बाद फिर अं सोचे काम करिए, फिर अं करियाने का पाया साढ़े चंदा, फिर यही होना पिछले पास में। ते पापा की डैथ हुई थी, तो से किन्ने साल दे थी? उदो मैं 8 साल। 8 साल दे थी। ते की उस टाइम भी सिचुएशन थी कार दी? ते उदो जो साढ़े घर का सर्कल ही सही चलता सी, फिर उस तो बाद ही मैं अपना लिता। ते हुन किवें काम चल रहे हैं? वधिया चल रहे हैं। लोकी आंदे ने? हाँ जी, दूरो दूरो। हाँ जी, ओदा मेरा चैनल भी है जी, बाबा सैंडविच गोपी। बाबा सैंडविच? हाँ जी, गोपी, बाबा सैंडविच गोपी। ओके, ते की रिएक्शन होया? मतलब जब पहली वीडियो बनी थी ते लोकी आन लग गए थी? हाँ जी। हाँ, पढ़ते किस टाइम है गए? मैं 4 to 6 ट्यूशन होंगी। 4 to 6? ते 6 बजे तो बाद काम शुरू? ते बड़ी मेहनत कर रहे हो, ते किवें हौसला किवें मिलता है? बाबा जी दे हौसला सर, बहुत ही वधिया। ते पूरा दिन मतलब ओही हो? फिर राती सोंदे किन्ने बजे तक हो? मैं फिर दरवाजे चल जाना, फिर मैं सवेरे 5 बजे। हाँ जी, सवेरे मेरा भी दरवाजे चल जाना। अच्छा। हाँ जी, फिर उस तो बाद आके सो जाते हो? ते सवेरे किन्ने बजे स्कूल जाते हो? 8 बजे। ते स्कूलों आके पूरा दिन फिर? फिर स्कूलों आ के ट्यूशन तो बाद दुकान। ते काम सही चल रहे हूं? लोकी कितों दी आंदे ने? दूरों आंदे ने? हां, कितों दी आंदे ने लोकी? दिल्ली तो भी आंदे आ ज्यादा। ते ये काम किते सिखिया? हां जी, ये काम किते सिखिया? मैं होटल तो सिखिया। होटल तो? कितना टाइम सिखिया थी? मैं 1.5 महीने सिखिया सी। अच्छा, ते हुन आ गया सारा कुछ करना? की बना लेंदे हो? हुन सारा कुछ बना नहीं दा पहले। की फिर भी कुछ दसो। आ मेन्यू लगे वे सारा सैंडविच बर्गर ते स्प्रिंग रोल हो गया, अपना सारा कुछ बना। हर तरह दे शेक हो गए? हां जी। ते स्प्रिंग रोल हो गया, मोमोज हो गए? हां जी। ए सब कुछ खुद बनांदे हो? ते तैयार भी खुद करदे हो? ते शॉप दी टाइमिंग्स 8 तो लेके 6 तो लेके 12 बजे तक राती? ते पूरा दिन होंदे हो तुसी इत्थे? ਮਤ ਸ਼ਾਮੀ ਪੂਰਾ ਸ਼ਾਮੀ ਹੁੰਦੇ ਹੋ ਇੱਥੇ? ਤੁਸੀਂ ਵੀਰ ਜੀ ਪਹਿਲੀ ਵਾਰੀ ਆਏ ਹੋ? ਹਾਂਜੀ, ਫਸਟ ਟਾਈਮ ਆਏ ਹਾਂ। ਫਸਟ ਟਾਈਮ ਆਏ ਹੋ? ਕੀ ਟਰਾਈ ਕੀਤਾ ਜੇ ਤੱਕ? ਫਿਲਹਾਲ ਤਾਂ ਲੈ ਪਨੀਰ ਮੋਮੋਸ ਕੀਤੀ ਟਰਾਈ। ਹਾਂਜੀ, ਸਵਾਦ ਹੀ ਬਹੁਤ ਸਵਾਦੀ ਉੱਥੇ, ਬਹੁਤ ਸਵਾਦ। 15 ਕਿਲੋਮੀਟਰ ਦੂਰ ਆਏ ਭਾਜੀ? ਹਾਂਜੀ, 15 ਕਿਲੋਮੀਟਰ ਦੂਰ ਹੈ ਸ਼ਹਿਰ ਤੋਂ ਸਪੈਸ਼ਲ। ਅੱਛਾ, ਸਪੈਸ਼ਲ ਆਏ ਹੋ? ਵੀਡੀਓ ਵੇਖ ਕੇ ਆਏ ਸੀ। ਸਪੈਸ਼ਲ ਖਾਣ ਲਈ ਆਏ ਹੋ? ਹਾਂਜੀ ਹਾਂਜੀ। ਕੀ ਬਾਤ ਹੈ, ਸੈਂਡਵਿਚ ਟਰਾਈ ਕਰ ਲਾਂਗੇ ਦੇਖੋ। ਤੁਸੀਂ ਵੀਰ ਜੀ ਅਹੀਂ ਫਸਟ ਟਾਈਮ ਆਏ ਹਾਂ? ਫਸਟ ਟਾਈਮ ਆਏ ਹੋ? ਮੈਂ ਹੁੰਦਾ ਨਹੀਂ, ਨਾ ਫਸਟ ਟਾਈਮ। ਮੈਂ ਫਸਟ ਟਾਈਮ। ਕਿੱਥੋਂ ਦੀ? ਅਹੀਂ ਇੱਥੋਂ ਲੱਗ ਗਈ ਹਾਂ। ਅੱਛਾ, ਕੀ ਪੈਕ ਕਰਾਇਆ ਵੀਰ ਜੀ? ਹਾਂਜੀ, ਮੈਂ ਪੈਕ ਕਰਾਇਆ ਜੀ ਤੰਦੂਰੀ ਰੋਲ ਅਤੇ
ਮੋਮੋਜ਼ ਪੈਕ ਕਰਵਾਏ ਅਤੇ ਮੈਂ ਨਾ ਰੈਗੂਲਰ ਕਸਟਮਰ ਹੈਗਾ ਅਤੇ ਮੈਨੂੰ ਬਹੁਤ ਹੀ ਪਸੰਦ ਆ, ਮੈਨੂੰ ਮੇਰੀ ਵਾਈਫ ਨੂੰ ਫੈਮਿਲੀ ਨੂੰ ਬੱਚਿਆਂ ਨੂੰ ਸਾਰਿਆਂ ਨੂੰ ਬਹੁਤ ਪਸੰਦ ਹੈ ਅਤੇ ਆਊਟਸਟੈਂਡਿੰਗ ਕੁਆਲਿਟੀ ਹੈਗੀ ਆ ਬੱਚੇ ਦੀ, ਬਹੁਤ ਵਧੀਆ ਪ੍ਰਿਪਰੇਸ਼ਨ ਹੈਗੀ, ਅੱਛਾ ਕੰਮ ਕਰ ਰਹੇ ਆ, ਬਹੁਤ ਹੀ ਵਧੀਆ ਅਤੇ ਸਾਰੇ ਲੋਕੈਲਿਟੀ ਦੇ ਵਿੱਚ ਬਹੁਤ ਲਾਈਕ ਕਰਦੇ ਆ, ਦੂਰੋਂ ਦੂਰੋਂ ਆਉਂਦੇ ਆ ਸਾਰੇ ਵੀਡੀਓ ਵੇਖ ਕੇ ਇਹਦੀ, ਬੱਚੇ ਨੇ ਬਹੁਤ ਮਿਹਨਤ ਕੀਤੀ ਆ, ਪੇਰੈਂਟਸ ਦਾ ਪਾਪਾ ਇਹਦੇ ਨਹੀਂ ਹੈਗੇ, ਮੰਮੀ ਨੇ ਬਹੁਤ ਸਾਥ ਦਿੱਤਾ ਹੈ, ਪਰ ਬੱਚੇ ਦੀ ਆਪਣੀ ਲਗਨ ਅਤੇ ਮਿਹਨਤ ਬਹੁਤ ਹੈਗੀ ਆ ਅਤੇ ਇਸਨੇ ਬਹੁਤ ਹੀ ਵਧੀਆ ਆਪਣਾ ਕੰਮ ਚਲਾਇਆ ਹੈਗਾ। ਮੈਂ ਜਿੰਨੀ ਵਾਰੀ ਵੀ ਆਉਂਦਾ ਅਤੇ ਇਸ ਦੀ ਸ਼ੋਪ 'ਤੇ ਐਕਸਟਰਾ ਕੁਛ ਨਾ ਕੁਛ ਐਕਸਟਰਾ ਦੇਖਦਾ ਹਾਂ ਕਿ ਜਿਸ ਤਰ੍ਹਾਂ ਫਸਟ ਟਾਈਮ ਆਇਆ ਸੀ ਅਤੇ ਇਹਦੇ ਓਨਲੀ ਪਲਸਤਰ ਹੋਇਆ ਸੀ ਦੁਕਾਨ 'ਤੇ, ਸੈਕਿੰਡ ਟਾਈਮ ਆਇਆ ਅਤੇ ਇਹਨੇ ਟਾਈਲਾਂ ਲਗਵਾਈਆਂ ਸੀ, ਹੁਣ ਮੈਂ ਥਰਡ ਫੋਰਥ ਟਾਈਮ ਆਇਆ ਅਤੇ ਇਹਨੇ ਪੂਰਾ ਆਪਣਾ ਰੈਨੋਵੇਸ਼ਨ ਕਰਵਾਈ ਹੈ, ਬੈਠਣ ਦਾ ਪ੍ਰਬੰਧ ਕੀਤਾ ਆ ਅਤੇ ਵਧੀਆ ਕਾਊਂਟਰ ਬਣਾਇਆ ਅਤੇ ਵੱਡੇ ਵੱਡੇ ਬਿਜ਼ਨਸਮੈਨ ਨੂੰ ਟੱਕਰ ਦਿੰਦਾ ਪਿਆ ਇਸ ਟਾਈਮ 'ਤੇ। ਅੱਛਾ ਜੀ, ਅਤੇ ਮੈਨੂੰ ਕੀ ਟਰਾਈ ਕਰਨਾ ਚਾਹੀਦਾ? ਤੁਸੀਂ ਕੁਛ ਵੀ ਲੈ ਲਓ, ਸਭ ਕੁਛ ਆਊਟਸਟੈਂਡਿੰਗ ਹੈਗਾ, ਸਭ ਕੁਛ ਵਧੀਆ ਹੀ ਹੈ। ਹਾਂਜੀ, ਬਹੁਤ ਕਿਆ ਬਾਤ ਆ ਜੀ, ਇਹ ਤਾਂ ਗੱਲ ਬਹੁਤ ਹੀ ਵਧੀਆ ਕੀਤੀ ਕਿ ਸਭ ਕੁਛ ਹੀ ਵਧੀਆ ਹੈਗਾ, ਜੋ ਮਰਜ਼ੀ ਟਰਾਈ ਕਰ ਲਓ। ਥੈਂਕ ਯੂ ਜੀ। ਤੋ ਜੀ, ਮੈਂ ਅਭੀ ਆਇਆ ਹੁਆ ਥਾ ਬਾਬਾ ਸੈਂਡਵਿਚ ਕੋਰਨਰ ਪੇ, ਔਰ ਇਨਕਾ ਸਪੈਸ਼ਲੀ ਮੇਰੇ ਕੋ ਬਰਗਰ ਟਰਾਈ ਕਰਨਾ ਥਾ, ਔਰ ਇਨਕੇ ਸੈਂਡਵਿਚ ਹੋ ਗਏ, ਵੋ ਵੀ ਟਰਾਈ ਕਰਨੇ ਥੇ, ਪਰ ਬਹੁਤ ਸਾਰਾ ਜ਼ਿਆਦਾ ਖਾਣਾ ਯਹਾਂ ਪੇ, ਬਹੁਤ ਸਾਰੀ ਵਰਾਇਟੀਜ਼ ਹੈ, ਪਰ ਮੈਨੇ ਅਭੀ ਫਿਲਹਾਲ ਬਰਗਰ ਮੰਗਵਾਇਆ ਔਰ ਸਾਥ ਮੇਂ ਮੈਨੇ ਮੰਗਵਾਇਆ ਹੁਆ ਹੈ ਅਭੀ ਸਪ੍ਰਿੰਗ ਰੋਲ। ਤੋ ਜੀ, ਬਰਗਰ ਆਪਕੋ ਦਿਖਾਊਂ ਤੋ ਬਰਗਰ ਬਿਲਕੁਲ ਮੈਕਡੀ ਦੇ ਵੀ ਉੱਪਰ ਬਰਗਰ ਲੱਗ ਰਿਹਾ, ਬਹੁਤ ਹੀ ਟੇਸਟੀ ਬਰਗਰ ਲੱਗ ਰਿਹਾ, ਤੋ ਆਪਕੋ ਖਾ ਕੇ ਟੇਸਟ ਇਸਕਾ ਬਤਾਤਾ ਹੂੰ ਕਿ ਕੈਸਾ ਟੇਸਟ ਹੈ। ਬਹੁਤ ਹੀ ਵਧੀਆ, ਬਹੁਤ ਸਾਰੀ ਸੋਸੇਜ ਡਾਲੀ ਹੋਈ ਹੈ ਇਸਕੇ ਅੰਦਰ, ਤੋ ਵੈਜ ਟਿੱਕੀ ਡਾਲੀ ਹੋਈ ਹੈ, ਬਾਕੀ ਆਪ ਖੁਦ ਹੀ ਬਣਾਤੇ ਹੋ ਟਿੱਕੀ ਵੀ? ਮਕੇਨ ਕੀ ਅਸੀਂ ਮਕੇਨ ਕੀ ਟਿੱਕੀ ਡਾਲੀ ਹੋਈ ਹੈ ਇਸਕੇ ਅੰਦਰ, ਬਾਕੀ ਜੋ ਸੋਸੇਜ ਹੈ ਇਨਕੀ ਆਪਣੀ ਸੀਕਰੇਟ ਸੋਸੇਜ ਹੈ ਜੋ ਕਿ ਇਹ ਖੁਦ ਬਣਾਤੀ ਹੈ, ਬਾਕੀ ਟੇਸਟ ਬਹੁਤ ਜ਼ਿਆਦਾ ਲਾਜਵਾਬ ਆਉਂਦਾ। ਬਹੁਤ ਹੀ ਬੜੀਆ, ਬਹੁਤ ਜ਼ਿਆਦਾ ਬੜੀਆ ਬਣਾ ਹੁਆ ਹੈ, ਬਿਲਕੁਲ ਗਰਮ ਗਰਮ ਇਹਨਾਂ ਨੇ ਦੀਆ, ਜੂਆ ਨਿਕਲ ਰਿਹਾ ਆਪ ਦੇਖ ਸਕਦੇ ਹੋ, ਔਰ ਅਗਰ ਆਪ ਆਤੇ ਹੋ ਤਾਂ ਪਲੀਜ਼ ਕਿਆ ਟਰਾਈ ਕਰਨਾ ਆਪ ਵੀ, ਔਰ ਬਹੁਤ ਹੀ ਅੱਛਾ ਬਣਾਇਆ ਹੈ ਬਰਗਰ ਇਹ। ਤੋ ਜੀ, ਅਭੀ ਆ ਗਿਆ ਮੇਰੇ ਸਪ੍ਰਿੰਗ ਰੋਲ, ਮੈਨੇ ਦੋ ਆਈਟਮੇ ਮੰਗਵਾਈ ਸੀ, ਪਹਿਲੇ ਮੈਨੇ ਬਰਗਰ ਟਰਾਈ ਕਰਾ, ਉਸਕੇ ਬਾਅਦ ਸਪ੍ਰਿੰਗ ਰੋਲ, ਸਪ੍ਰਿੰਗ ਰੋਲ ਖਾਤੇ ਹੈ ਔਰ ਬਹੁਤ ਹੀ ਯਮੀ ਬਣੇ ਹੋਏ ਸਪ੍ਰਿੰਗ ਰੋਲ, ਮੈਨੇ ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ, ਬਹੁਤ ਸਾਰੀ ਇਸਕੇ ਅੰਦਰ ਕਰੀਮ ਡਾਲੀ ਹੋਈ ਹੈ ਔਰ ਜੋ ਕਿ ਆਪ ਦੇਖ ਸਕਤੇ ਹੋ, ਔਰ ਮੈਂ ਖਾਤਾ ਹੂੰ ਔਰ ਆਪਕੋ ਇਸਕਾ ਟੇਸਟ ਬਤਾਤਾ ਹੂੰ ਕਿ ਸਪ੍ਰਿੰਗ ਰੋਲ ਕਾ ਯੇ ਹੈ ਜੈਸੇ। ਬਹੁਤ ਹੀ ਜ਼ਿਆਦਾ ਕ੍ਰਿਸਪੀ ਹੈ ਔਰ ਬਹੁਤ ਸਾਰੀ ਇਹਨਾਂ ਨੇ ਕਰੀਮ ਡਾਲੀ ਹੋਈ ਹੈ ਪਰ ਕ੍ਰਿਸਪੀ ਬਹੁਤ ਜ਼ਿਆਦਾ ਹੈ, ਔਰ ਜਬ ਇਹ ਬਣਕਰ ਆਇਆ ਤਾਂ ਜਬ ਮੈਂ ਇੱਥੇ ਵੀਡੀਓ ਸ਼ੂਟ ਕਰ ਰਿਹਾ ਤਾਂ ਬਹੁਤ ਜ਼ਿਆਦਾ ਕ੍ਰਿਸਪੀ ਥਾ, ਜੋ ਆਵਾਜ਼ ਵੀ ਆਪਣੇ ਸੁਣੀ ਹੋਏਗੀ ਕਿ ਕਿਤਨਾ ਕ੍ਰਿਸਪੀ ਥਾ, ਪਰ ਕਰੀਮ ਡਾਲਨੇ ਕੇ ਬਾਅਦ, ਬਹੁਤ ਸਾਰੀ ਸੋਸੇਜ ਡਾਲਨੇ ਕੇ ਬਾਅਦ ਵੀ ਕਿ ਅਭੀ ਵੀ ਇਤਨੀ ਕ੍ਰਿਸਪੀ ਹੈ। ਅੱਜ ਮੈਂ ਆਇਆ ਤਾਂ ਵੀਰ ਜੀ ਕੀ ਦੁਕਾਨ ਪੇ, ਯਹਾਂ ਪੇ ਛੋਟੇ ਵੀਰ ਜੀ ਕੀ ਦੁਕਾਨ ਪੇ, ਯਹਾਂ ਪੇ ਇਨਕਾ ਬਹੁਤ ਸਾਰੀ ਆਈਟਮੇ ਯੇ ਬਣਾਤੇ ਹੈ, ਸੈਂਡਵਿਚ ਬਣਾਤੇ ਹੈ, ਬਰਗਰ ਬਣਾਤੇ ਹੈ, ਔਰ ਬਹੁਤ ਹੀ ਕਮ ਇਨਕੀ ਉਮਰ ਹੈ, 13 ਸਾਲ ਕੀ ਇਨਕੀ ਉਮਰ ਹੈ, ਤੋ ਮੈਂ ਯਹਾਂ ਪਰ ਖਾਣੇ ਕੇ ਲੀ ਆਇਆ ਥਾ, ਸੈਂਡਵਿਚ ਖਾਏ ਹੈ ਔਰ ਸੋਰੀ ਬਰਗਰ ਖਾਇਆ ਯਹਾਂ ਪੇ ਔਰ ਸਪ੍ਰਿੰਗ ਰੋਲ ਖਾਏ ਹੈ, ਜੋ ਕਿ ਬਹੁਤ ਹੀ ਲਾਜਵਾਬ ਬਣੇ ਥੇ, ਬਾਕੀ ਇਨਕੀ ਆਈਟਮਸ ਬਹੁਤ ਜ਼ਿਆਦਾ ਥੀ, ਤੋ ਜ਼ਿਆਦਾ ਤੋ ਨਹੀਂ ਖਾ ਪਾਇਆ ਪਰ ਮਜ਼ਾ ਬਹੁਤ ਆਇਆ ਜੋ ਵੀ ਖਾਇਆ, ਬਾਕੀ ਮੇਰੀ ਬੈਸਟ ਵਿਸ਼ਿਸ ਹੈ ਵੀਰ ਜੀ ਕੇ ਸਾਥ ਕਿ ਵੀਰ ਜੀ ਅੱਛਾ ਕੰਮ ਕਰੇ, ਤਰੱਕੀ ਕਰੇ, ਬਹੁਤ ਹੀ ਮਿਹਨਤ ਕਰ ਰਹੇ ਹੈ ਵੀਰ ਜੀ, ਬਹੁਤ ਹੀ ਮਿਹਨਤ ਕਰ ਰਹੇ ਹੈ, ਸ਼ਾਮ ਕੋ ਕੰਮ ਵੀ ਕਰਤੇ ਹੈ, ਪੜ੍ਹਾਈ ਵੀ ਕਰਤੇ ਹੈ, ਉਸਕੇ ਬਾਅਦ ਸ਼ਾਮ ਕੋ ਗੁਰਦੁਆਰਾ ਸਾਹਿਬ ਵੀ ਜਾਤੇ ਹੈ, ਔਰ ਗੁਰਦੁਆਰੇ ਸੇ ਆਨੇ ਕੇ ਬਾਅਦ ਯੇ ਪੜ੍ਹਾਈ ਵੀ ਕਰਤੇ ਔਰ ਸਾਥ ਮੇਂ ਆਪਣੀ ਸ਼ੋਪ ਵੀ ਰਨ ਕਰ ਰਹੇ ਹੈ, ਤੋ ਬਹੁਤ ਹੀ ਕਮ ਉਮਰ ਮੇਂ, 13 ਸਾਲ ਇਨਕੀ ਉਮਰ ਹੈ, 8th class ਮੇਂ ਪੜ੍ਹਤੇ ਹੈ, ਬਹੁਤ ਹੀ ਕਮ ਇਨਕੀ ਉਮਰ ਹੈ, ਆਪਣੀ ਉਮਰ ਕੇ ਅਕੋਰਡਿੰਗ ਬਹੁਤ ਹੀ ਕਮ ਛੋਟੀ ਸੀ ਉਮਰ ਮੇਂ ਇਨਕੋ ਕਾਮ ਕਰਨਾ ਪੜ ਗਿਆ, ਪਰ ਮੈਂ ਜਿਤਨੇ ਵੀ ਲੋਕ ਦੇਖ ਰਹੇ ਹੈ ਮੈਂ ਉਨਸੇ ਰਿਕੁਐਸਟ ਕਰਨਾ ਚਾਹੂੰਗਾ ਕਿ ਆਪ ਵੀਰ ਜੀ ਕੋ ਸਪੋਰਟ ਕਰੇ ਔਰ ਇਨਕੋ ਇਨਕੀ ਸ਼ੋਪ ਪਰ ਆਏ, ਕਿਉਂਕਿ ਬਹੁਤ ਅੱਛਾ ਕਾਮ ਕਰ ਰਹੇ ਹੈ, ਬਹੁਤ ਅੱਛਾ ਬਣਾਤੇ ਵੀ ਹੈ, ਤੋ ਮੇਰੀ ਰਿਕੁਐਸਟ ਹੈ ਸਬਸੇ, ਬਾਕੀ ਅਗਰ ਆਪ ਆਤੇ ਹੋ ਤਾਂ ਪਲੀਜ਼ ਯਾਰ ਯਹਾਂ ਪਰ ਆਉਣਾ ਔਰ ਵੀਰ ਜੀ ਤੇ ਬਾਤ ਕਰਨਾ ਔਰ ਟੇਸਟ ਕਰਕੇ ਜਾਣਾ, ਬਾਕੀ ਲੋਕੇਸ਼ਨ ਔਰ ਸਾਥ ਮੇਂ ਮੈਂ ਇਨਕਾ ਐਡਰੈਸ ਪੂਰਾ ਡਿਸਕ੍ਰਿਪਸ਼ਨ ਮੇਂ ਛੋੜ ਦੂੰਗਾ, ਆਪ ਯਹਾਂ ਪਰ ਆ ਸਕਤੇ ਹੋ, ਬਾਕੀ ਬਹੁਤ ਹੀ ਅੱਛਾ ਲੱਗਾ ਵੀਰ ਜੀ ਆਪਸੇ ਮਿਲ ਕੇ, ਮੇਰੀ ਬਲੈਸਿੰਗ ਹੈ ਆਪਕੇ ਸਾਥ ਕਿ ਆਪ ਅੱਛਾ ਕੰਮ ਕਰੋ ਔਰ ਪੜ੍ਹਾਈ ਵੀ ਕਰੋ ਸਾਥ ਮੇਂ ਔਰ ਜਲਦੀ ਤਰੱਕੀ ਕਰੋ,
पर दुख ये है कि आपको बहुत छोटी उम्र में काम करना पड़ गया, पर खुशी इस बात की कि आप मेहनत करके काम आ रहे हो और अच्छे से अच्छा काम कर रहे हो। बाकी बहुत सारे लोग आ रहे हैं यहाँ पे। वीर जी सत श्री अकाल, आते रहते हो जी? फर्स्ट टाइम आए हो तो वीडियो वेख के ही आए हो? हाँ जी। ओके जी, दसना खा के किवें लगे? सत श्री अकाल अंकल जी। तो अंकल जी तुसी नाना जी आगे हो? हाँ जी। हाँ जी, किवें मतलब लगता है मुंडा इन्नी मेहनत कर रहा है छोटी जी उम्र में? अं कहना जी मेहनत करता जाए तो चंगी गल है, मेहनत करके रोटी खानी चाहिए। हाँ जी। तो पूरा दिन काम करता है, पढ़ाई भी करता है नाल? रब के आसरे जी, माँ राज के आसरे। अच्छा जी, थैंक यू जी।